ਅਬੂ ਕਹਿੰਦੇ ਜੇ ਅਸੀਂ ਕੀ ਦਿਆਂ 50,000 ਉਹ ਜਲਦੀ 50,000 ਰੁਪਿਆ ਹਾਂ ਯਾਰ ਉਹ ਗਵਾਖ ਅਲ ਕਿਹੜਾ ਅਰਸਾ ਤੇ ਬਈ 6 ਮਹੀਨੇ ਟੁੱਟੋ ਟਾਲ ਦੇਣ ਉਹ ਗਵਾਖ ਜੱਟ ਰੋਕ ਵਾਂ ਬੱਟੇ ਸਾਲ 11 5 ਮਨ ਮੈਂ ਪੈਸੇ ਦੇ ਦੇਤਾ ਸਾਲ ਉਹ ਗਵਾਖ 11 5 ਬਸ ਮੈਂ ਹਾਲੀ ਮੈਂ ਇਹਨੀ ਕੋਨਾ ਹਾਲੀ ਤੇ ਖਾਲੀ ਜਾਵ ਦੋ ਉਹ ਗਵਾਖ ਅਲ ਬੱਟੇ ਰੋਕ ਵਾਂ ਵਾਲ ਪਾ ਦੇ ਦੇਤਾ ਗਵਾਖ ਮੇਰੇ ਨਾਲ دوست مل لازمی جو انکار نہیں کرنا پیسے ਵਾਹ ਬਈ ਵਾਹ ਪੈਸੇ ਦੀ ਟੈਨਸ਼ਨ ਹੀ ਕੋਨੀ ਮੈਂ ਤੇਰਾ ਬਿਰਾ ਕਿਆ ਦੋ ਰੁਪਿਆ ਹੁਕਮ ਕਰ ਯਾਰ ਪੈਸੇ ਦੀ ਤੈਨੂੰ ਇਹ ਤਾਂ ਮੈਂ ਆਪਣੀ ਬੈਂਕ ਹੈ ਵੀ ਕੋਈ ਟੈਨਸ਼ਨ ਨਹੀਂ ਪੈਸੇ ਦੀ ਹਾਂ ਭਾਈ ਤਰੱਕੀ ਕਰ ਜੇ ਹਾਂ ਯਾਰ ਬਿਆ ਕੇ ਯਾਰ ਕਿੰਨੇ ਪੈਸੇ ਚਾਹੀਦੇ ਨੇ ਯਾਰ ਪੈਸੇ ਸਿਰਫ ਮੇਰੇ ਚਾਹੀਦੇ ਨੇ 15,000 ਬਸ ਇਹ ਕੰਮ ਹੈ ਛੋਟਾ ਜਿਹਾ ਵਾਹ ਬਈ ਵਾਹ ਕਿਆ ਯਾਰ ਕੋਈ ਗੱਲ ਨਹੀਂ ਤੇਰੇ ਤੋਂ ਮੈਂ ਤੇ ਪੈਸੇ ਲੈ ਲਵਾਂ ਮਿਹਰਬਾਨੀ ਸੀ ਤੁਹਾਡੀ ਤੁਸੀਂ ਦੇ ਦੇਣਾ ਮੈਂ ਆਪਣੇ ਭਾਈ ਨੂੰ ਸਾਰ ਗਈ ਨਾ باقی تو رہی روٹی دی گل روٹی تو گھر کھا دے گی یہ تو میرے کو پکی ہے روٹی تو کھا کے انہیں ٹھیک ہے یار رہی گل چاہ تو یار گرمی ہے کیا چاہ پی تو کھا رہا کہ گرمی بلا بجلی آؤں کو نہیں کھا مکا گرمی بیٹھے رہا ہوں پیدا کو نہیں باقی تو پانی پانی ڈھیر ہے پانی جو ہے نا سویا تو میں آپ ہی اونیا بیٹھا ٹھیک ہے آپ یہ کر سنا جب میں تو جو سنا ہوٹل ہے پیا تو تھی ٹھٹا پوائنٹ رکھا ہوں کولا ہے مہربانی ਇਹ ਕੰਮ ਕਰ ਠੀਕ ਹੈ ਰਿਆਨ ਨੇ ਰਿਆਨ ਜਿਹੜਾ ਫੌਜੀ ਹੈ ਠੀਕ ਹੈ ਉਹ ਮੇਰੇ ਨਾਲ ਆਗ ਅਲੀ ਅਕਬਰ ਉਹ ਕਹਿੰਦਾ ਪਈ ਕਿ 15,000 ਸੰਗ ਦੇ ਦੇ ਤੇ ਦੂ ਟਾਈਮ ਨੇ ਦੇ ਦੇ ਠੀਕ ਹੈ ਉਹ ਜਲਦੀ ਗਿਆ ਤੇ ਫਟਾਫਟ ਵਾ ਠੀਕ ਹੈ ਮੇਰੇ ਨਾਲ ਕੇ ਲੋ ਜਲਦੀ ਵਾ ਮੇਰਾ ਬਿਰਾ ਗਿਆ ਹਣੇ ਉਹ ਜੀ ਗਿਆ ਉਹ ਪੈਸੇ ਤਾਂ ਉਹ ਗੇਂਦ ਤੇ ਉਸੇ ਉਹ ਇਹ ਹਮੇ ਦੇ ਦੇ ਪੈਸੇ ਆਏ ਹਾਂ ਟੈਂਸ਼ਨ ਨਹੀਂ ਪਈ ਯਾਰ
मेहमान दे मोले यार पीजिए हां